अज गल करांगे उन्हां दे नाल जिहड़े लोकां दे विच विचरदे ने ते देखिया जाए तो मिनिस्टर जिहड़े ने ओह गड्डियां विच आंदे ने गड्डियां विच ही जांदे ने हालांकि वोटां चाहे जितन चाहे हारन फिर भी गड्डे दे विच ही रहिंदे ने तां कितना कितें जिहड़े वर्कर है लोकां दे विच विचरदे ने ओह लोगों तो कई बार लानता भी खाने के काबिल बन जाते हैं क्योंकि अगर उन्हों का काम नहीं होंगे तो लालता भी जरूर पैदा ने तो साढ़े नाल नुमाइंदे जिहड़े ने खड़े ने लोगों के तो एक बीजेपी के साढ़े नाल इत्थे मौजूद ने जी लगातार इल्जाम साढ़े लगाए जा रहे हैं कि जो भी श्रोमणी अकाली दल की सरकार के टैला लगे विकास होया ट्यूबवैल लगे वो सारे अकाली ने लगाए तो किवें देखते हो मैं पहले इंडिया न्यूज़ का बहुत बहुत धन्यवाद करता हूँ कि वे जनता का समय समय पर आवाज़ उठाते हैं और सबसे पहले सर हमारा ये सबसे बड़ा दुर्भाग्य ये है कि यहाँ से जब सरकार बनती है तो MLA किसी और पार्टी का होता है और जैसे कि हमारे आप पार्टी आज बहुत बड़ी सक्रिय हो रही है कि हमने बहुत कुछ किया मगर हमारे बिल्कुल नज़दीक काउंसिल में हमारे कमर संधू जी जो हमारे मौजूदा MLA हैं वो आज तक ना तो हमने उनकी शक्ल देखी ना पब्लिक ने उनकी शक्ल देखी कोई भी विकास के काम पर कोई भी काम नहीं हुआ। इस करके ये नयागांव का सबसे बड़ा दुर्भाग्य है कि जब सरकार आती है तो MLA हमारा चेंज हो जाता है। तो बाकी कांग्रेस पार्टी जो अभी चन्नी जी जो मुख्यमंत्री बने उन्होंने कुछ राहत दी लोगों को क्योंकि 3 रुपये यूनिट बिजली कम की है पर उन्होंने तो यही कहा भी जब तक इलेक्शन नहीं तब तक 3 रुपये यूनिट है उस तो बाद नहीं मिलनी। देखो चल सर वो प्रचंड तो बोल रहे हैं ना मगर जो आएंगे वो अगर कह रहे हैं तो कैसे बिलीव किया जा सकता। जो इलेक्ट्रिसिटी विभाग थोड़ा चले गया कर्जे के थले तो आने वाली सरकारें भरूगी फिर कर्जा। चलो वो तो देखो जी सरकार ने करना होता है जो अब इतने बड़े बड़े वादे हो रहे हैं कि 1000 रुपये लेडीज़ को दिया जाएगा वो कहाँ से आएंगे आखिर कहाँ से आएंगे वो। तो ये बिजली और पानी के मुद्दे जो है पब्लिक इन पर खुश है आज पब्लिक कहते हैं कि ये चलते रहेंगे। पानी के कनेक्शन के बारे में क्यों करते हैं कि 40 साल हो गए बंद हैं कनेक्शन खोलो बिजली नहीं नहीं बिजली देखो जी सुनो सुनो सर ऐसा है कि जो बिजली के बिजली ठहरो ठहरो जो नक्शे पास हो रहे हैं सर उनको तो बिजली के कनेक्शन मिल रहे हैं जो अनऑथराइज हैं जो जैसे 129 232 जिन पे नक्शे पास नहीं हो रहे हैं तो उनको बिजली के कनेक्शन नहीं मिल रहे हैं। कुछ देखते हैं बुजुर्ग जिले ने काफ़ी गुस्से जी ने बयान सुन के किमें देखते हो जी लगातार यही कह रहा कि ट्यूबवैल असी लगाते पहले मेरी गल सुन लो जी पहला ट्यूबवैल लगाए गए ने अकाली दल वालों विकास करा गया अकाली दल वालों हालांकि थोड़े जिहड़े ने ਉਹ ਕਮਰ ਸੰਧੂ ਸੀਗੇ ਔਰ ਵਿਕਾਸ ਤੁਹਾਡੇ ਅਕਾਲੀ ਦਲ ਕਰਾ ਰਹੀ ਹੈ। ਅਸੀਂ ਦੇਖੋ ਕਮਰ ਸੰਧੂ ਨੂੰ ਨਹੀਂ ਜਾਣਦੇ ਅਸੀਂ ਕਿਸੇ ਨੂੰ ਨਹੀਂ ਜਾਣਦੇ ਅੱਜ ਤੱਕ ਜਿੰਨੇ MLA ਆਏ ਹੈ ਇੱਕ ਅੱਖ ਵਾਲਾ ਆਇਆ ਦੋ ਅੱਖ ਵਾਲਾ ਆਇਆ ਚਾਹੇ ਕੋਈ ਕਾਂਗਰਸੀ ਆਇਆ ਚਾਹੇ ਕੋਈ ਅਕਾਲੀ ਆਇਆ ਚਾਹੇ ਆਪ ਵਾਲਾ ਆਇਆ। ਮੈਂ ਸਰਦਾਰ ਜੀ 1961 ਦਾ ਜਨਮ ਹੈ ਸਿਟੀਜ਼ਨ ਹੈ ਸੀਨੀਅਰ ਸਿਟੀਜ਼ਨ ਹੈ ਨੌਕਰੀ ਵੀ ਕਰੀ 30 ਸਾਲ ਪਰ ਅੱਜ ਤੱਕ ਸਾਨੂੰ ਕਨੈਕਸ਼ਨ ਨਹੀਂ ਮਿਲਿਆ ਕਿਹਨੂੰ ਪਾਈਏ ਵੋਟ ਤਾਂ ਬੁੜੇ ਹੋ ਗਏ ਅਸੀਂ ਸਾਡੀ ਜੱਦੀ ਜ਼ਮੀਨਾਂ ਸਾਡੀਆਂ ਜੱਦੀ ਜ਼ਮੀਨਾਂ ਜੱਦੀ ਘਰ ਹੈ ਸਾਡੇ ਜੱਦੀ ਜੱਦੀ ਪ੍ਰੋਪਰਟੀ ਮਾਲਕ ਹੈ ਸਾਨੂੰ ਕਨੈਕਸ਼ਨ ਨਹੀਂ ਮਿਲ ਰਹੇ ਦੱਸੋ ਕਿਆ ਕਰੀਏ ਅਸੀਂ ਕਿਆ ਖਾਈਏ ਚੀਜ਼ ਦੇ ਕਨੈਕਸ਼ਨ ਨਹੀਂ ਮਿਲ ਰਹੇ ਸਾਨੂੰ ਜੀ ਪਾਣੀ ਦੇ ਬਿਜਲੀ ਦੇ ਵੀ ਪਾਣੀ ਤਾਂ ਸਾਡੇ ਬੋਰ ਹੈਗੇ ਕਿਰਾਏ ਵੀ ਅਸੀਂ ਤਾਂ ਦੱਸੋ ਜੀ ਬਿਜਲੀ ਦੇ ਕਨੈਕਸ਼ਨ ਨਹੀਂ ਮਿਲੇ ਅਕਾਲੀ ਦਲ ਦੀ ਸਰਕਾਰ ਹੈ ਕਨੈਕਸ਼ਨ ਵੀ ਜੀ ਜਦੋਂ ਇਹ ਕਮੇਟੀ ਬਣੀ ਸੀ ਨਾ 80 ਤੋਂ ਬੰਦ ਹੈ ਕਨੈਕਸ਼ਨ ਉਦੋਂ ਇਹ ਇੱਥੇ ਇੱਕ ਫੋਰੈਸਟ ਲੱਗਦਾ ਸੀਗਾ ਇਹ ਮਤਲਬ ਲੰਗੜੀ ਕਮੇਟੀ ਬਣੀ ਸੀ ਉਸ ਟਾਈਮ ਫਿਰ ਜਦੋਂ ਅਕਾਲੀ ਸਰਕਾਰ ਆਈ ਹੈ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਜਦੋਂ ਅਕਾਲੀ ਸਰਕਾਰ ਆਈ ਹੈ ਉਹਨਾਂ ਨੇ ਫਿਰ ਰੈਗੂਲਰ ਜਿਹੜੇ 98 ਤੱਕ ਮਕਾਨ ਸੀਗੇ ਉਹ ਰੈਗੂਲਰ ਕੀਤੇ ਸਾਰੇ ਜਿੰਨੇ ਵੀ ਸੀਗੇ ਬਾਕੀ ਜਿਹੜੇ ਇਹ ਹਾਂ ਇਹ ਤੋਂ ਪਜਾ ਬਾਕੀ ਜਿਹੜੇ ਆ ਕਮਰਸ਼ਲ ਦੀ ਗੱਲ ਕਰਦੇ ਆ ਇਹ ਅਸੀਂ ਹੁਣ ਵੀ ਗੱਲ ਕੀਤੀ ਹੈ ਰਣਜੀਤ ਸਿੰਘ ਗਿੱਲ ਜੀ ਨਾਲ ਸਰਕਾਰ ਬਣਨ ਤੋਂ ਬਾਅਦ ਇਹ ਜਿੰਨੇ ਵੀ ਆਪਾਂ ਜਿਹੜੇ ਆਪਣਾ ਕਮਰਸ਼ਲ ਕਨੈਕਸ਼ਨ ਨੇ ਤਾਂ ਫੋਰੈਸਟ ਕਰਕੇ ਨਹੀਂ ਮਿਲਦੇ ਸੀਗੇ ਉਹਦਾ ਆਪਾਂ ਮਸਲਾ ਹੱਲ ਕਰਾਵਾਂਗੇ ਤਾਂ ਫੋਰੈਸਟ ਕਰਕੇ ਜਿਹੜੇ ਮਸਲੇ ਜਿਹੜੇ ਹੱਲ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੁਹਾਡੀ ਸਰਕਾਰ ਸੀ ਜਨਤਾ ਆਮ ਜਨਤਾ ਕਹਿ ਰਹੀ ਹੈ ਕਿ ਕਮਰ ਸੰਧੂ ਆਏ ਹੀ ਨਹੀਂ ਕਦੇ ਮੈਂ ਪਹਿਲੇ ਬੋਲ ਚੁੱਕਾ ਹਾਂ ਹਮਨੇ ਖੁਦ ਜਿਤਾਇਆ ਹੈ ਸਾਬਾਨੀ ਪਾਰਟੀ ਕੋ ਕਮਰ ਸੰਧੂ ਕੋ ਆ ਤਾਂ ਉਹਨੂੰ ਸ਼ਕਲ ਨਹੀਂ ਦਿਖੀ ਇੱਕ ਵਾਰ ਪਹਿਲੇ ਬੋਲ ਵੀ ਚੁੱਕਾ ਹਾਂ ਇੱਕ ਹੋਰ ਵੀ ਕੋਈ ਨੁਮਾਇੰਦਾ ਆਇਆ ਹੋਵੇ ਉਹਨਾਂ ਵੱਲੋਂ ਕੋਈ ਨੁਮਾਇੰਦਾ ਨਹੀਂ ਆਇਆ ਪਰ ਇਹ ਹੈ ਕਮਰ ਸੰਧੂ ਦੀ ਪ੍ਰੋਬਲਮ ਇਹ ਸੀ ਸਰਕਾਰ ਕਾਂਗਰਸ ਕੀ ਸੀ ਉਹ ਬੰਦਾ ਵੀ ਮਸਲਾ ਉਹੀ ਦਾ ਬਸ ਮਸਲਾ ਇਹ ਥਾ ਉਸਕੇ ਪਾਵਰ ਨਹੀਂ ਥੇ ਕਿ ਸਨ ਇੱਕ ਮਿੰਟ ਦਿਓ ਸਨ 98 ਚ ਨੋਟੀਫਿਕੇਸ਼ਨ ਹੋਈ ਸੀ 7000 ਹੈਕਟਰ ਏਰੀਆ ਇਹਨੇ ਰੈਗੂਲਰਾਈਜ਼ ਕਰਤਿਆ ਕੋਰਟ ਨੇ ਕਰਿਆ ਵਾ ਬਕਾਇਦਾ ਉਹ ਹੋਈ ਹੋਈ ਹੈ 98 ਤੱਕ ਪੱਕੇ ਮਕਾਨ ਕਰਤੇ ਜਿਹਨੇ ਵੀ ਕਰੇ 98 ਤੱਕ ਪੱਕੇ ਕਰੇ ਉਸ ਤੋਂ ਬਾਅਦ ਜਦ ਸਾਡਾ 7
7000 हेक्टर एरिया इन्होंने कमेटी पाता, फिर सानू कनैक्शन क्यों नहीं बई? कोई जंगल नहीं है, कोई कुछ नहीं है, दसो मैंने कितना 4 हेक्टर है, घूम लो नवे ग्राउंड बंदे जमे पे हैं, दरख्त तो है ही नहीं, दरख्त तो कितनी भी नहीं है। बीजेपी का गल करांगे, बीजेपी के MC मौजूद है, MC सैक्टर मौजूद ने थोड़े तेते लगातार इल्जाम लगाए रहने, हालांकि कवर सिंह तुम चलो MC तो तुम भी हो, थोड़ा भी लोगों की गल सुननी पाँगा, विचरना पाँगा लोगों के बीच, पर MC इन्हों बिजली का कनैक्शन नहीं मिले, किवें देखते इस गल? मैं खुद ये चिट्ठी लिखी सी कमर्शियल कनैक्शन वास्ते, जो अकाली क्योंकि साढ़े सीनियोरिटी वाइज अकाली सके नहीं कम करते, महकमे उन्हों को सारे चेयरमैनशिप उन्होंने कोल सी PSPCL की, नहीं कम किए उन्होंने 10 साल सरकार रही है, पर हूँ तुम लगातार MC बन रहे, हूँ तो दवा दो उन्होंने। नहीं MC दे कोल है ही नहीं, ये जेड़ा मैं चिट्ठी लिखी है अपने वालों, मैं चिट्ठी लिखी है, उस कली चिट्ठी निकलना नहीं, जेड़ा इहदा चेयरमैन हुंदा है हुण मौजूदा कांग्रेस का मदन लाल जलालपुर का बेटा है, उन्हों का बेटा इहदा PSPCL का चेयरमैन है, उन्होंने भी चिट्ठी लिखांगे हुण आपां। चिट्ठी लिखने की गल की गई है जी, कहते हूँ चिट्ठी लिखांगे, मैं MC हूँ, क्या फायदा जानू अही मर मुक जाना, सानू क्या करने कनैक्शन वाले साले मंत्री करने, सानू क्या करा किसी से, जानू अही मर मुक जाना, अद्धी की लंघ गई, अद्धी अद्धी के सारी हो लंघ गई, सानू तो 80 के बाद कनैक्शन नहीं मिले, जितने लेना मैं उत्तर ले मैं एफीडेविट दे दूंगा, होर तो सरकारा सारिया आई सारिया गई, कंग भी आया, नंग भी आया, फलाना भी आया, फलाना भी आया, जंग भी आया, सानू नहीं कूं मिलिया, मैं मुंडा देकर चले जाने भी पाली जाओ इन, बड़ा बड़ा करी जाओ माड़ा मोड़ा। एफीडेविट देने की गल की जा रही है, अगर थोड़ी सरकार आती है पहले इन्हों का मुद्दा हल करोगे? बिल्कुल वीर जी, बिल्कुल जरूर करांगे, अकाली सरकार आते मसले पहले भी हल किए हैं, पर ये तो सरेआम इल्जाम ला रहे हैं कि लगातार 10 साल अकाली दल सरकार रही है, तो भी सा मुद्दा नहीं हल होया जी, इदा जिहड़ा फॉरैसट लगता है इतने फॉरैसट एक्ट करके जिहड़ियां दिक्कतां सीगियां, बाकी जिहड़ा नवां गांव ये पहले बसिया ये प्रोपर है, जिहड़ियां गलियां हैगियां बहुत छोटियां ने, जो इतने नक्शा पास करवाना पैंदा तां उहदे च 35 फुट 30 फुट की सड़क आपां नूं रख दिखाउणी पैंदी है, ता जाके कितने नक्शा पास हुंदा है, ये वीर जी इदां दीआं बहुत आम जनता गल कर लैंदे किन्ना कि सच है जिहड़ा इहनां दे गल्लां विच है, किवें देखदे हो जी अकाली दल कहिंदा फॉरैसट? जदों NSC बनी सीगी उदों भी तां गलियां 19 चौड़ी सीगियां, उह देख के नोटिफिकेशन होई है ना, उहनूं कॉलम नूं हटा देण, हुण साडियां घर तां तोड़न तो रहे लोग अपने, जी उहनूं किसे तरह पास करना, जिद्दां पॉलिसियां चेंज होंदी रहिंदियां, चंडीगढ़ 'च भी हो रही है, उस फुट दिल्ली भी हुई है, उदा की पॉलिसी बना के जेडे हूँ पुराने 15-15-12 फुट की गलियां हूँ भी लोग डीलर अगर प्लाट कट्टी जा रहे, अगे कोई पॉलिसी बना दो भी इस तो घट कोई प्लाट कट्टे गए नहीं, फिर वो तो अगे भी यही मुद्दा ही रहेगा ना, फिर समाज मोर्चा इस गल को कितना देखता चकूगा यह, क्योंकि दिल्ली जित के आया तो हूँ इतने भी जरा तगड़े हो गए लड़न की गल है? गल तो यही है भी 3 NACs ने नवागरों तो इलावा होर ने 3 NACs तो बाद सब तो वध फीस जी नवागरों के विचे नक्शा पास कराने की, आम बंदा गरीब बंदा तो नक्शा पास कराने के काबिले है नहीं, अगला इलीजिबिलिटी नहीं बनती वो को पैसे ही नहीं कट्ठे होंगे, इन्ना ज़्यादा महंगा इतने नक्शा फीस है, नक्शा पास होगा तो थोड़ा हूँ जिम्मे चाचा जी उन्होंने गल चकी सी भी बिजली के कनैक्शन नहीं मिलते, नक्शा पास होगा तो थोड़ा बिजली के कनैक्शन मिलने, पहला बंदा 2-2.5 लाख रुपया भर के नक्शा पास करावे, उस तो बाद अगला बिजली का कनैक्शन लवे, तो फिर NAC वास्ते फिर धक्के खाने पैणगे कमेटियां दे विच, जो कमेटी फॉरम बनी ना, जो कमेटी बनी है, जो कमेटी बनी है 40 रुपये का रेजिडेंशियल का पर गज का डिवेलपमेंट सी, 60 रुपये कमर्शियल का सी, उसके साल मगर 6 महीने मगर 537 लै गए, कोई लॉजिक हो ना, देखते जी किवें देख किवें देखते हो जी, चलो हालांकि गलबात करन दे नहीं इच्छुक, किवें देखते हो तुसीं आम जनता दे विच विचरदे हो ते लोकां दे की कहना कि हुण जिहड़ी है सरकार किहड़ी आनी चाहिए, क्योंकि आम आदमी पार्टी लोगों ने देख ली है पहले थोड़े इत्थे हुण किहड़ी सरकार मंगदे ने जी? अकाली दल सरकार आनी चाहिए है, सुखबीर बादल जी ने ही पहला भी 10 साल विकास करिया, हुण भी अकाली दल ने ही विकास करना, झाड़ू वाला तो आपां जता के देख लिया, झाड़ू वाला तो वैसे भी नहीं आंदा, कम से कम किसी गमी सदी में तो पहुँचना चाहिए बंदा, वो कहता साड़ी सरकार नहीं है, सरकार नहीं है किसी नाल औखे वेले में आना चाहिए वीर जी, कम से कम ओपोजिशन ओपोजिशन के लीडर बनाए थे, ओपोजिशन में भी वो खरे नहीं उतर सके, आम आदमी पार्टी ओपोजिशन में भी खरी नहीं उतर सकी, पर श्रोमणी अकाली दल लगातार यही कहती आ रही कि ओपोजिशन का रोल असी निभाया, कि सही है? सही है, श्रोमणी अकाली दल ने निभाया, बादल साहब ने 30 करोड़ रुपया सुखबीर बादल ने चाहे बड़े बादल ने नवे ग्राम वास्ते सीवरेज वास्ते भेजा 30 करोड़ वापस गया जी, एक फुद्दू जे बंदे ने केस पा के ना कोर्ट चो ही टंगया पिया, उन्हें सारी पब्लिक का बेड़ा गर्क करया वा, ओ यादव क्या यादव टट्टू जिहा बंदा है, सारे पब्लिक का बेड़ा गर्क करया पिया उन्हें, वो कनैक्शन कोर्ट विच रोल रहा 30 करोड़ वापस चले गया कमेटी चो।
ਕਿਆ ਕਿਹਨੂੰ ਕਹੀਏ ਮਾੜਾ ਇਹਦੀ ਨੁਮਾਇੰਦਗੀ ਮਤਲਬ ਜਿਹੜੇ ਕਿਹਨੂੰ ਕਹੀਏ ਮਾੜਾ ਦੱਸ ਕੇ ਹਟਿਆ ਵੀਰ ਜੀ ਜਿਹੜੀ ਇੱਥੋਂ ਦੇ ਵਿਰੋਧੀ ਸਰਕਾਰ ਸੀਗੀ ਕਾਂਗਰਸ ਸਰਕਾਰ ਆਈ ਉਹ ਤੋਂ ਬਾਅਦ ਉਹਨਾਂ ਨੂੰ ਇਹੀ ਸੀਗਾ ਵੀ ਅਗਰ ਸੀਵਰੇਜ ਇੱਥੇ ਪੈ ਗਿਆ ਤਾਂ ਜਿਹੜਾ ਸਾਡਾ ਵੋਟ ਬੈਂਕ ਆ ਉਹ ਖਿਸਕ ਜਾਏਗਾ ਅਕਾਲੀ ਦਲ ਨੂੰ ਫਾਇਦਾ ਹੋਏਗਾ ਇਸ ਕਰਕੇ ਉਹ ਜਿਹੜੇ ਪੈਸੇ ਵਾਪਸ ਕੀਤੇ ਗਏ ਆ ਤਾਂ ਚਰਨਜੀਤ ਚੰਨੀ ਦੀ ਗੱਲ ਕਰ ਲਈਏ ਚਰਨਜੀਤ ਚੰਨੀ 111 ਦਿਨ ਦੀ ਗੱਲ ਕਰ ਰਹੇ ਨੇ ਮੈਂ 117 ਦਿਨ ਜਿਹੜਾ ਕੰਮ ਕੀਤਾ ਉਹਦੀ ਵਾਹਵਾਹੀ ਜਿਹੜੀ ਆ ਉਹ ਪੂਰੇ ਪੰਜਾਬ ਵਿੱਚ ਚੱਲ ਰਹੀ ਹੈ ਹਾਲਾਂਕਿ ਫਾਈਲਾਂ ਜਿਹੜੀਆਂ ਜ਼ਰੂਰ ਗਈਆਂ ਐਲਾਨ ਜ਼ਰੂਰ ਹੋਏ ਪਰ ਕਿਤੇ ਨਾ ਕਿਤੇ ਉਹ ਪੂਰੇ ਨਹੀਂ ਜ਼ਮੀਨੀ ਸਤਰ 'ਚ ਨਹੀਂ ਹੋ ਪਾਏ ਕੁਛ ਨਹੀਂ ਹੋਇਆ ਨਵੇਂ ਗ੍ਰਾਂ 'ਚ ਕਿਤੇ ਵੀ ਪੂਰੇ ਪੰਜਾਬ 'ਚ ਸਿਰਫ ਐਲਾਨੇ ਸੀਗੇ ਹੋਰ ਕੁਛ ਨਹੀਂ ਕੋਈ ਨਾ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਇੱਥੇ ਜਿੰਨੇ ਵੀ ਬੰਦੇ ਹੈਗੇ ਕੋਈ ਦੱਸ ਦੇਵੇ ਵੀ ਕਿਸੇ ਦਾ ਕੋਈ ਇੱਕ ਰੁਪਈਏ ਦਾ ਕਿਸੇ ਦਾ ਕੰਮ ਹੋਇਆ ਹੋਵੇ ਨਵੇਂ ਗ੍ਰਾਂ ਦਾ ਉਹ ਤਾਂ ਸਿਰਫ ਝੂਠੇ ਵਾਅਦੇ ਕਰਦੇ ਸੀਗੇ ਆਪਣੇ ਪੈਸੇ ਕਮਾਉਣੇ ਸੀਗੇ ਸਭ ਤੋਂ ਵੱਡਾ ਭੂ ਮਾਫੀਆ ਉਹ ਠੀਕ ਹੈ ਇੱਥੇ ਨਵੇਂ ਗ੍ਰਾਂ 'ਚ ਮੈਂ ਤੁਹਾਨੂੰ ਹੋਰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਸਾਡੀ ਇੱਥੇ ਅਸੀਂ ਦੋ ਕੰਮ ਪਾਸ ਕੀਤੇ ਸੀਗੇ ਤਿੰਨ ਕੰਮ ਠੇਕੇਦਾਰ ਉਹਨੇ ਕੀ ਕਰਿਆ ਚੰਨੀ ਸਾਹਿਬ ਨੇ ਕਹਿੰਦਾ ਵੀ ਜਿਹੜੀ ਇਹ ਟਾਇਲ ਲੱਗਣੀ ਹੈ ਇੱਕ ਇਹਦੇ ਭਰਾ ਦੀ ਰੋਪੜ ਫੈਕਟਰੀ ਹੈਗੀ ਹੈ ਵੀ ਉਹੀ ਟਾਇਲ ਲੱਗੇਗੀ ਹੋਰ ਕੋਈ ਟਾਇਲ ਠੇਕੇਦਾਰ ਇੱਥੇ ਗਲੀਆਂ 'ਚ ਲਾ ਨਹੀਂ ਸਕਦਾ ਉਹ ਆਪਣੇ ਪੂਰੇ ਰੇਟ 'ਤੇ ਦਿੰਦਾ ਉਹ ਜਿਹੜੇ ਸਾਡੇ ਕੰਮ ਹੈ ਅੱਧ ਵਿਚਾਲੇ ਅਜੇ ਰਹਿੰਦੇ ਪਏ ਆ ਸਿਰਫ ਉਹਨਾਂ ਦੀ ਦੇਣ ਹੈ ਉਹ ਕਹਿੰਦਾ ਵੀ ਟਾਇਲ ਵੀ ਜਿਹੜੀ ਲਊਗਾ ਮੇਰੇ ਭਰਾ ਕੋਲੋਂ ਖਰੀਦੋ ਸਾਰੇ ਠੇਕੇਦਾਰ ਜਿੰਨੇ ਵੀ ਹੈਗੇ ਆ ਜੇ ਆਮ ਟਾਇਲ ਉਹ 12 ਰੁਪਏ ਮਿਲਦੀ ਹੈ 12 ਰੁਪਏ ਫੁੱਟ ਦੇ ਹਿਸਾਬ ਨਾਲ ਮਿਲਦੀ ਹੈ ਤਾਂ 15-16 ਰੁਪਏ ਫੁੱਟ ਦੇ ਹਿਸਾਬ ਨਾਲ ਦਿੰਦਾ ਕਿਤੇ ਨਾ ਕਿਤੇ ਪਹਿਲਾਂ ਤੁਹਾਨੂੰ ਇਹੀ ਸਾਡੀ ਸਰਕਾਰ ਨੂੰ ਇਹੀ ਕਹਿ ਰਿਹਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਲਗਾਤਾਰ ਇੱਥੇ ਵਿਕਾਸ ਹੋਇਆ ਪਰ ਹੁਣ ਟਾਇਲਾਂ ਕਹਿੰਦੇ ਵਾਸਤੇ ਖਰੀਦਣੇ ਵਿਕਾਸ ਤਾਂ ਪਹਿਲਾਂ ਹੀ ਹੋਇਆ ਟਾਇਲਾਂ ਵੀਰ ਜੀ ਜਿਹੜਾ ਨਵੀਂ ਆਬਾਦੀ ਬਣੀ ਜਾਂਦੀ ਹੈ ਨਵੇਂ ਮਕਾਨ ਦਿਨ ਬਰ ਦਿਨ ਨਵੇਂ ਗਰਮਾ ਬਹੁਤ ਆਬਾਦੀ ਪਈ ਹੈ ਬਣੀ ਜਾ ਰਹੇ ਹੈ ਹੋਰ ਕਲੋਨੀਆਂ ਕੱਟੀ ਜਾਂਦੀਆਂ ਪਈਆਂ ਉਹਨਾਂ ਦਾ ਵੀਰ ਜੀ ਉਹਨਾਂ ਦਾ ਹੈਗਾ ਸਭ ਤੋਂ ਵੱਡਾ ਕੰਮ ਜਿਹੜੀਆਂ ਉੱਥੇ ਗਲੀਆਂ ਨਾਲੀਆਂ ਬਣਾਉਣ ਵਾਲੀਆਂ ਉਹ ਰਹਿੰਦੀਆਂ ਤਾਂ ਕਿਤੇ ਨਾ ਕਿਤੇ ਬੀਜੇਪੀ ਵਾਲੇ ਜਿਹੜੇ ਉਹ ਸਾਡੇ ਤੋਂ ਚਲੇ ਗਏ ਨੇ ਤਾਂ ਹੁਣ ਗੱਲ ਕਰ ਲੈਂਦੇ ਹਾਂ SSM ਦੀ ਸੰਯੁਕਤ ਸਮਾਜ ਮੋਰਚੇ ਦੀ ਗੱਲ ਕਰ ਲੈਂਦੇ ਹਾਂ ਕਿਵੇਂ ਦੇਖਦੇ ਹੋ ਜੀ ਹੋਰ ਟਾਇਲਾਂ ਖਰੀਦਣ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਵਿਕਾਸ ਦੇ ਲਈ ਤਾਂ ਲਗਾਤਾਰ ਚਰਨਜੀਤ ਚੰਨੀ ਦੇ ਹੀ ਆਰੋਪ ਲਗਾ ਰਹੇ ਨੇ ਅਕਾਲੀ ਦਲ ਵਾਲੇ ਕਿ ਉਹ ਕਹਿੰਦੇ ਨੇ ਮੇਰੇ ਭਰਾ ਤੋਂ ਖਰੀਦੋ ਅਸਲ ਦੇ ਵਿੱਚ ਹੁਣ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਚਾਹੇ ਕੋਈ ਵੀ ਹੋਵੇ ਉਹ ਆਪਣਾ ਫਾਇਦਾ ਸੋਚਦੀ ਹੁੰਦੀ ਹੈ ਚਾਹੇ ਨਿੱਜੀ ਫਾਇਦਾ ਜਿਵੇਂ ਮਰਜ਼ੀ ਹੋਵੇ ਹੁਣ ਜਿਹੜੀ ਵੀ ਪਾਰਟੀ ਅੱਜ ਤੱਕ ਆਈ ਹੈ ਸੱਤਾ ਦੇ ਵਿੱਚ ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਨਿੱਜੀ ਫਾਇਦਾ ਜ਼ਰੂਰ ਕੀਤਾ ਸਾਡੇ ਇੱਧਰ ਇਲਾਕੇ ਦੇ ਵਿੱਚ ਇੱਕ ਦਰਵੇਸ਼ ਸਿਆਸਤਦਾਨ ਹੁੰਦੇ ਸੀ ਆਪਣੇ ਉਜਾਗਰ ਸਿੰਘ ਵਡਾਲੀ ਉਹਨਾਂ ਦੀ ਇੰਨੀ ਕੁ ਦੇਣ ਸੀ ਇਸ ਇਲਾਕੇ ਨੂੰ ਇਸ ਹਲਕੇ ਨੂੰ ਕਹਿ ਲਓ ਵੀ ਆਮ ਬੱਚਾ ਵੀ ਜਾ ਕੇ ਉਹਨਾਂ ਕੋਲ ਕਿਸੇ ਕੰਮ ਲਈ ਖੜਾ ਹੋ ਗਿਆ ਅਤੇ ਉਹਨਾਂ ਨੇ ਉੱਠ ਕੇ ਤੁਰ ਜਾਣਾ ਨਾਲ ਪਰ ਬਾਅਦ ਦੇ ਵਿੱਚ ਹੋਇਆ ਕੀ ਕਿ ਉਹ ਕੰਨਾਂ ਦੇ ਕੱਚੇ ਸੀ ਜੇ ਕਿਸੇ ਨੇ ਉਹਨਾਂ ਦੇ ਕਿਸੇ ਖਿਲਾਫ਼ ਵੀ ਕੰਨ ਭਰਤੇ ਤਾਂ ਉਹ ਅਗਲੇ ਝੋਟੇ ਦੀ ਖੈਰ ਰੱਖਦੇ ਸੀ ਅਗਲੇ ਦੇ ਨਾਲ ਮੁੜ ਕੇ ਫਿਰ ਉਹ ਕੀ ਹੋਇਆ ਕਿ ਜਿੰਨੇ ਉਹਨਾਂ ਦੇ ਕੀਤੇ ਹੋਏ ਕੰਮ ਸੀ ਉਹ ਕੰਮਾਂ ਨੂੰ ਲੋਕਾਂ ਨੇ ਭੁਲਾ ਦਿੱਤਾ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਇੰਨਾ ਕੁ ਪਿੱਛੇ ਕਰ ਦਿੱਤਾ ਕਿ ਉਹਨਾਂ ਨੂੰ ਹੁਣ ਮੁੜ ਕੇ ਟਿਕਟ ਤੱਕ ਨਹੀਂ ਅਕਾਲੀ ਦਲ ਤੋਂ ਮਿਲੀ ਸੋ ਸੰਯੁਕਤ ਸਮਾਜ ਮੋਰਚੇ ਦੀ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅਸੀਂ ਤਾਂ ਚਾਹੁੰਦੇ ਸੀ ਕਿ ਅਸੀਂ ਇਲੈਕਸ਼ਨ ਨਾ ਲੜੀਏ ਅਸੀਂ ਪਾਰਟੀਸਪੇਟ ਨਾ ਕਰੀਏ ਇਹਨਾਂ ਇਲੈਕਸ਼ਨਾਂ ਦੇ ਵਿੱਚ ਮੈਂ ਵਾਰ ਵਾਰ ਇਸ ਗੱਲ ਦਾ ਪਹਿਲਾਂ ਵੀ ਵਿਰੋਧ ਕੀਤਾ ਹੁਣ ਵੀ ਮੈਂ ਵਿਰੋਧ ਕਰਦਾ ਕਿ ਸਾਨੂੰ ਇਲੈਕਸ਼ਨ ਦੇ ਵਿੱਚ ਨਹੀਂ ਪਾਰਟੀਸਪੇਟ ਕਰਨਾ ਚਾਹੀਦਾ ਸੀ ਅਸੀਂ ਇੱਕ ਪ੍ਰੈਸ਼ਰ ਗਰੁੱਪ ਸੀ ਅਸੀਂ ਇੱਕ ਸਮਾਜਿਕ ਧਿਰ ਸੀ ਸਾਨੂੰ ਉਹੀ ਬਣ ਕੇ ਰਹਿਣਾ ਚਾਹੀਦਾ ਸੀ ਪਰ ਜੇ ਸਾਡੇ ਆਗੂਆਂ ਨੇ ਕੋਈ ਫੈਸਲਾ ਲਿਆ ਕੁਛ ਸੋਚ ਕੇ ਲਿਆ ਜਾਂ ਕਿਸੇ ਤਰ੍ਹਾਂ ਵੀ ਕੋਈ ਵੀ ਉਹਨਾਂ ਦੀ ਹੈਗੀ ਹੈ ਅਤੇ ਵਿਕਾਸ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਇੱਕਦਮ ਤਾਂ ਵਿਕਾਸ ਹੁੰਦਾ ਨਹੀਂ ਨਾ ਕੋਈ ਉੱਪਰੋਂ ਆ ਕੇ ਕੋਈ ਪੁੜੀ ਹੈ ਵੀ ਕਿਸੇ ਨੂੰ ਘੋਲ ਕੇ ਪਿਲਾ ਦਿਓ ਤਾਂ ਵਿਕਾਸ ਹੋ ਗਿਆ ਵਿਕਾਸ ਕਿਤਿਆਂ ਹੋਣਾ ਚਾਹੇ ਟਾਈਲਾਂ ਖਰੀਦਣੀਆਂ ਨੇ ਚਾਹੇ ਪੁਲ ਲਾਉਣੇ ਨੇ ਚਾਹੇ ਸਕੂਲ ਅਪਗ੍ਰੇਡ ਕਰਨੇ ਨੇ ਚਾਹੇ ਡਿਸਪੈਂਸਰੀਆਂ ਬਣਾਉਣੀਆਂ ਨੇ ਚਾਹੇ ਐਜੂਕੇਸ਼ਨ ਦਾ ਕੁਛ ਵੀ ਕਹਿ ਲਓ ਹੈਲਥ ਦਾ ਕਹਿ ਲਓ ਸਭ ਕੁਝ ਜਿਹੜੇ ਇਕੱਲੇ ਵਾਅਦਿਆਂ ਤੱਕ ਸੀਮਤ ਨਹੀਂ ਹੈਗਾ ਉਹ ਕਰਕੇ ਦਿਖਾਉਣਾ ਪੈਣਾ ਗਰਾਊਂਡ ਲੈਵਲ 'ਤੇ ਪੰਜਾਬ ਕਾਂਗਰਸ ਦੀ ਗੱਲ ਕਰਦੇ ਕਾਂਗਰਸ ਦੇ ਵਿੱਚ ਚਾਰ ਚਿਹਰੇ ਹੋ ਗਏ ਪਹਿਲਾਂ 3 ਸੀਗੇ ਹੁਣ 4 ਹੋ ਗਏ ਖਲਬਲੀ ਜਿਹੜੀ ਉਹ ਮਚੀ ਹੋਈ ਹੈ ਸਭ ਦੀ ਦੌੜ ਲੱਗ ਰਹੀ ਹੈ ਕਿ ਮੈਂ ਜਿਹੜਾ ਉਹ ਕੁਰਸੀ ਲੈਣੀ ਹੈ ਉਸ ਨੂੰ ਕਿਵੇਂ ਦੇਖਦੇ ਹੋ ਕੁਰਸੀ ਤਾਂ ਭਾਅ ਜੀ ਲੋਕਾਂ ਨੇ ਦੇਣੀ ਹੈ ਪਬਲਿਕ ਨੇ ਦੇਣੀ ਹੈ ਇਸ ਵਾਰੀ ਤੁਸੀਂ ਦੇਖ ਕੇ ਲੈਣਾ ਕਾਂਗਰਸ ਸਰਕਾਰ ਦਾ ਕੀ ਹਾਲ ਹੋਣਾ 10-12 ਸੀਟਾਂ ਤੋਂ ਵੱਧ ਇਹਨਾਂ ਦੀ ਸੀਟਾਂ ਨਹੀਂ ਆਉਣੀਆਂ ਆਪਸ 'ਚ ਜਿਹੜਾ ਖੁਦ ਇੱਕ ਮਤਲਬ ਮੁੱਖ ਮੰਤਰੀ ਹੈ ਇੱਕ ਪਾਰਟੀ ਦਾ ਪ੍ਰਧਾਨ ਹੈ ਉਹਨਾਂ ਦੇ ਬੇਟੇ ਇਲੈਕਸ਼ਨ ਲੜਦੇ ਪਏ ਆ ਹਰ ਇੱਕ ਮੰਤਰੀ ਦਾ ਬੇਟਾ ਇਲੈਕਸ਼ਨ ਲੜਦਾ ਪਿਆ ਇਹਨਾਂ ਦੀ ਆਪਣੀ ਸਰਕਾਰ ਦੇ ਉੱਟ ਫਿਰ ਇਹ ਪ੍ਰਧਾਨਗੀ ਦਾ ਤਾਂ ਵੈਸੇ ਹੀ ਰੌਲਾ ਪਾਈ ਜਾਂਦੇ ਜੀ ਪ੍ਰਧਾਨਗੀ ਤਾਂ ਬਹੁਤ ਦੂਰ ਹੈ ਕੁਰਸੀ ਦਾ ਤਾਂ ਬਹੁਤ ਦੂਰ ਹੈ ਪਹਿਲੇ ਆਪਣੇ ਆਪ ਜਿੱਤਦਾ ਲੈਣ ਪ੍ਰਧਾਨਗੀ ਦਾ ਫੈਸਲਾ ਤਾਂ ਲੋਕਾਂ ਨੇ ਬੀਜੇਪੀ ਨੂੰ ਗੱਲ ਕਰ ਲੈਂਦੇ ਆ ਚਾਰ ਚਿਹਰੇ ਹੁਣ ਲਗਾਤਾਰ ਚੱਲ ਰਹੇ ਨੇ ਕਾਂਗਰਸ ਦੇ ਵਿੱਚ ਤੁਹਾਡਾ ਕੀ ਕਹਿਣਾ ਇਸ ਦੇ ਉੱਤੇ ਕਿਉਂਕਿ ਤੁਹਾਡਾ ਤਾਂ ਇੱਕੋ ਚਿਹਰਾ ਕਾਂਗਰਸ ਮੈਂ ਦੋਆਂ ਦੀ ਦੱਸਦਾ ਕਾਂਗਰਸ ਅਤੇ ਅਕਾਲੀ ਦਲ ਇੱਕ ਪਰਿਵਾਰਵਾਦ ਵਾਲੀ ਪਾਰਟੀ ਹੈ ਹੁਣ ਤੁਸੀਂ ਕਾਂਗਰਸ 'ਚ ਦੇਖ ਲਿਆ ਭਾਈ ਉਹ ਭਤੀਜੇ ਨੂੰ ਟਿਕਟ ਹੈ ਉਹਨੂੰ ਟਿਕਟ ਹੈ ਐਵੇਂ ਅਕਾਲੀ ਦਲ 'ਚ ਹੈ ਸਾਰਾ ਟੱਬਰ ਅਕਾਲੀ ਦਲ ਦਾ ਇਲੈਕਸ਼ਨ ਲੜ ਰਿਹਾ ਸੁਖਬੀਰ ਬਾਦਲ
ਮਜੀਠੀਆ ਮਜੀਠੀਏ ਦਾ ਅੱਗੇ ਕੋਈ ਰਿਸ਼ਤੇਦਾਰ, ਮਤਲਬ ਕਿ ਸਾਰਾ ਕੇ ਸਾਰਾ ਇਹ ਦੋਵੇਂ ਪਾਰਟੀਆਂ ਪਰਿਵਾਰਵਾਦ ਨੂੰ ਬੜਾਵਾ ਦਿੰਦੀਆਂ। ਬੀਜੇਪੀ ਇੱਕ ਇਹੋ ਜਿਹੀ ਹੈ ਜਿਹੜੀ ਪਰਿਵਾਰਵਾਦ ਨੂੰ ਬੜਾਵਾ ਨਹੀਂ ਦਿੰਦੀ। ਤਾਂ ਪਰਿਵਾਰਵਾਦ ਦੀ ਗੱਲ ਕੀਤੀ ਜਾ ਰਹੀ ਹੈ ਜੀ, ਆਪਣਾ ਪਰਿਵਾਰ ਸਾਰਾ ਅੱਗੇ ਲੈ ਲਿਆ। ਮੈਂ ਤੁਹਾਨੂੰ ਦੱਸਦਾ ਇੱਕ ਮਿਸਾਲ ਦਿੰਦਾ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬਾਦਲ ਸਾਹਿਬ ਆਪਣੀ ਜਗ੍ਹਾ ਸਹੀ ਨੇ ਬਿਲਕੁਲ। ਬਾਦਲ ਸਾਹਿਬ ਨੇ ਢਿੰਡਸਿਆਂ ਨੂੰ ਕੀ ਨਹੀਂ ਦਿੱਤਾ, ਖਜ਼ਾਨਾ ਮੰਤਰੀ ਬਣਾ ਕੇ ਰੱਖਿਆ, ਰਾਜ ਸਭਾ ਦਾ ਮੈਂਬਰ ਬਣਾਇਆ, ਠੀਕ ਹੈ ਜੀ, ਉਹ ਧੋਖਾ ਦੇ ਕੇ ਭੱਜ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਕਿੰਨੇ ਲੀਡਰ ਨੇ, ਬ੍ਰਹਮਪੁਰਾ ਭੱਜ ਗਿਆ ਸੀ ਇੱਕ ਨਾ, ਇੱਕ ਹੋਰ ਸੀਗਾ ਪਤਾ ਨਹੀਂ ਕਿਹੜਾ ਕੀ ਨਾਲ, ਸੇਖਵਾਂ ਕਦੇ ਜਿੱਤਿਆ ਨਹੀਂ ਸੀਗਾ, ਉਹਨੂੰ ਮੰਤਰੀ ਬਣਾਇਆ, ਉਹ ਭੱਜ ਗਿਆ। ਇੱਥੇ ਸਾਡੇ ਜਿਹੜੇ ਨਵੇਂ ਗਰਾਊਂਡ 'ਚ ਕਮੇਟੀ ਹੈ ਸਾਡੀ, ਮੈਂ ਥੋੜ੍ਹੀ ਉਦਾਹਰਣ ਦੇਣਾ ਚਾਹੁੰਦਾ ਤੁਹਾਨੂੰ। ਮੇਰੇ ਘਰ 'ਚੋਂ 4 ਮੈਂਬਰ ਅਸੀਂ MC ਨੇ ਵਿਰੋਧੀ ਪਾਰਟੀ 'ਚ, ਮੇਰੀ ਵਾਈਫ, ਮੇਰੀ ਭਰਜਾਈ, ਚਾਚੇ ਦਾ ਲੜਕਾ, 3 ਨੇ ਅਸੀਂ। ਜੇ ਅਸੀਂ 3 ਭਰਾ ਅਸੀਂ ਨਾ MC ਹੁੰਦੇ ਤਾਂ ਇਹ ਮੈਨੂੰ ਪ੍ਰਧਾਨੀ ਜੀ ਤੋਂ ਵੀ ਲਾ ਦਿੰਦੇ, ਠੀਕ ਹੈ ਜੀ। ਇਹ ਜਿਹੜੀ ਆਪਾਂ ਗੱਲਾਂ ਕਰਦੇ ਨਾ, ਪਾਰਟੀ ਵਾਜੀ ਵਾਲੀਆਂ ਗੱਲਾਂ ਕਰਦੇ ਹਾਂ, ਇਹ ਲੋਕਾਂ ਨੇ ਲੀਡਰਾਂ ਨੂੰ ਇੱਥੇ ਤੱਕ ਦੱਸਿਆ। ਜਿਹੜੇ ਧੋਖਾ ਦਿੰਦੇ ਆ, ਜਦੋਂ ਇੱਕ ਵਾਰੀ ਪਾਰਟੀ ਚੱਕ ਕੇ ਉਹਨੂੰ ਠੀਕਰ ਪਜਾ ਦਿੰਦੀ ਹੈ, ਫਿਰ ਉਹ ਆਪਣੇ ਆਪ ਨੂੰ ਬਹੁਤ ਵੱਡੇ ਸਮਝਣ ਲੱਗ ਜਾਂਦੇ ਆ। ਇੱਕ MC ਲੜਾਇਆ ਇੱਥੇ ਅਸੀਂ ਨਵੇਂ ਗਰਾਂ 'ਚ, ਠੀਕ ਹੈ ਜੀ। ਉਹ ਅੱਜ MLA ਦਾ ਇਲੈਕਸ਼ਨ ਲੜਦਾ ਪਿਆ ਜਿਹਨੂੰ MC ਬਣਾਇਆ, ਪਹਿਲਾਂ ਉਹ ਇਲੈਕਸ਼ਨ ਲੜਿਆ ਸੀ ਹਾਰ ਗਿਆ, ਇਸ ਵਾਰੀ ਉਹ ਜਿੱਤ ਗਿਆ, ਇਹ ਉਹ MLA ਦਾ ਇਲੈਕਸ਼ਨ ਲੜਦਾ ਪਿਆ। ਚਰਨਜੀਤ ਚੰਨੀ ਦੇ ਭਰਾ ਦੀ ਗੱਲ ਕਰ ਰਹੀ ਹੈ, ਚਰਨਜੀਤ ਸਿੰਘ ਚੰਨੀ ਦੇ ਭਰਾ ਨੂੰ ਟਿਕਟ ਨਹੀਂ ਦਿੱਤੀ ਗਈ ਕਾਂਗਰਸ ਵੱਲੋਂ, ਤਾਂ ਉਹ ਆਪਣਾ ਕਹਿੰਦੇ ਮੈਂ ਆਜ਼ਾਦ ਲੜੂੰਗਾ। ਅਤੇ ਨਾਲ ਦੇ ਨਾਲ ਗੱਲ ਕਰ ਲਈਏ, ਜਿਹੜੇ ਜਗਮੋਹਨ ਸਿੰਘ ਕੰਗ ਨੇ ਉਹਨੂੰ ਵੀ ਕਾਂਗਰਸ ਵੱਲੋਂ ਟਿਕਟ ਨਹੀਂ ਮਿਲੀ, ਉਹ ਵੀ ਕਹਿੰਦੇ ਨੇ ਮੈਂ ਹੁਣ ਆਜ਼ਾਦ ਲੜਾਂਗਾ। ਅਤੇ ਭੰਡੀ ਜਿਹੜਾ ਪ੍ਰਚਾਰ ਆ ਉਹ ਕਾਂਗਰਸ ਦੇ ਵਿਰੁੱਧ ਕਰਾਂਗਾ, ਉਸਨੂੰ ਕਿਵੇਂ ਦੇਖਦੇ? ਕਾਂਗਰਸ 'ਚ ਤਾਂ ਪਹਿਲੀ ਫੁੱਟ ਹੈ, ਕਾਂਗਰਸ 'ਚ ਤਾਂ ਇੱਕੋ ਗੱਲ ਚੱਲਦੀ ਹੈ ਵੀ ਇੱਕ ਦੂਏ ਦੀ ਲੱਤਾਂ ਖਿੱਚਦੇ ਹੈ। ਚੰਨੀ ਸਿੱਧੂ ਦੀ ਖਿੱਚਦਾ, ਸਿੱਧੂ ਰੰਧਾਵੇ ਦੀ ਖਿੱਚਦਾ, ਰੰਧਾਵਾ ਬਾਜਵੇ ਦੀ ਖਿੱਚਦਾ। ਇਹ ਤਾਂ ਕਾਂਗਰਸ ਦਾ ਬੇੜਾ ਗਰਕ ਹੋਇਆ ਪਿਆ, ਕਾਂਗਰਸ ਦਾ ਬੇੜਾ ਗਰਕ ਹੋਇਆ ਪਿਆ ਜੀ। ਹੁਣ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ BJP ਵਾਲੇ ਲਗਾਤਾਰ ਆਰੋਪ ਲਗਾ ਰਹੇ ਕਿ ਕਾਂਗਰਸ ਦਾ ਬੇੜਾ ਗਰਕ ਹੋਇਆ ਹੋਇਆ, ਹਾਲਾਂਕਿ ਤੁਸੀਂ ਅਕਾਲੀ ਦਲ ਤੋਂ ਨੁਮਾਇੰਦੇ ਹੋ ਅਤੇ ਗੱਲਬਾਤ ਕਰ ਰਹੇ ਹੋ, ਵੀ ਅਕਾਲੀ ਦਲ ਕਿੱਥੇ ਖੜੀ ਹੈ ਇਸ ਗੱਲ ਦੇ ਪਿੱਛੇ? ਸਰ ਦੇਖੋ, ਹਜੇ ਤੱਕ ਜਿੰਨਾ ਵੀ ਸਾਡਾ ਹੈਗਾ ਜੀ, ਹਜੇ ਤੱਕ ਤਾਂ ਸਾਨੂੰ ਬੜਾ ਪੋਜ਼ਿਟਿਵ ਰਿਸਪੋਂਸ ਮਿਲਿਆ, ਐਂਡ ਡੇ ਬਾਈ ਡੇ ਵੀ ਆਰ ਗੇਨਿੰਗ ਮਤਲਬ। ਅਤੇ ਬਾਕੀ ਦੇਖੋ ਜੀ, ਇਹ ਲੋਕਾਂ ਨੇ ਬਣਾਉਣੀ ਹੈ ਜੀ ਸਰਕਾਰ, ਐਂਡ ਦਾ ਟਾਈਮ ਵਿਲ ਟੈਲ ਕਿਹਦੀ ਸਰਕਾਰ ਆਏਗੀ ਜੀ। ਤਾਂ ਬਹੁਤ ਸਮਾਂ ਜਿਹੜਾ ਅਸੀਂ ਬਿਤਾਇਆ ਅਤੇ ਲੋਕਾਂ ਨਾਲ ਸਲਾਹ ਮਸ਼ਵਰਾ ਵੀ ਕੀਤਾ, ਹਾਲਾਂਕਿ BJP ਸਰਕਾਰ ਅਤੇ ਕਾਂਗਰਸ ਦੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਹਾਲਾਂਕਿ ਨਹੀਂ ਪਹੁੰਚ ਪਾਏ, ਤਾਂ ਕਿਤੇ ਨਾ ਕਿਤੇ BJP ਦੇ ਜਿਹੜੇ ਨੁਮਾਇੰਦੇ ਨੇ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਅਤੇ ਕਿਤੇ ਨਾ ਕਿਤੇ ਆਪਣਾ ਅਕਾਲੀ ਦਲ ਦੇ ਨੁਮਾਇੰਦੇ ਨੇ ਅਤੇ SKM ਦੇ ਨੁਮਾਇੰਦੇ ਨੇ, ਤਾਂ ਗੱਲਬਾਤ ਕਰ ਲੈਂਦੇ ਹਾਂ BJP ਦੇ, ਗੱਲ ਕਰ ਲੈਂਦੇ ਹਾਂ ਅਕਾਲੀ ਦਲ ਦੇ ਨਾਲ। ਕਿਵੇਂ ਦੇਖਦੇ ਹੋ ਜੀ ਹੁਣ ਲਗਾਤਾਰ ਤੁਹਾਡੀ ਪਾਰਟੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ ਗੇਨ ਕਰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਵਿਰੋਧੀ ਜਿਹੜੇ ਨੇ ਉਹ ਲਗਾਤਾਰ ਤੁਹਾਡੇ 'ਤੇ ਕੰਜ ਜਿਹੜਾ ਕੀ ਹੈ, ਲਗਾਤਾਰ ਉਹੀ ਕਹਿੰਦੇ ਨੇ ਕਿ ਬੇਅਦਬੀਆਂ ਅਤੇ ਜਿਹੜੀਆਂ ਤੁਹਾਨੂੰ ਲੈ ਬੈਠੀਆਂ ਨੇ। ਵੀਰ ਜੀ, ਮੈਂ ਸਾਰੇ ਨੂੰ ਦੱਸਣਾ ਚਾਹੁੰਦਾ, ਮੇਰਾ ਕਿਸਾਨ ਭਰਾਵਾਂ ਨੂੰ ਵੀ ਦੱਸਣਾ ਚਾਹੁੰਦਾ, ਬਾਦਲ ਸਾਹਿਬ ਨੇ ਜਿੰਨਾ ਮਤਲਬ ਕਿਸਾਨਾਂ ਵਾਸਤੇ ਕੀਤਾ, GST ਬਾਦਲ ਸਾਹਿਬ ਨੇ ਲਾਈ ਹੈ, ਜਿਹੜਾ ਗੱਡਾ ਟੈਕਸ ਹੈਗਾ ਕੋਈ ਟਰੈਕਟਰ ਦਾ ਕਿਸੇ ਦਾ ਵੀ ਹੈ ਮਾਫ਼ ਕੀਤਾ, ਉਹ ਬਾਦਲ ਸਾਹਿਬ ਨੇ ਕਰਿਆ ਲਾਇਆ। ਜਿਹੜੇ ਨਾਲੇ ਬਿਜਲੀ ਜਿਹੜੀ ਮੋਟਰਾਂ ਦੀ ਮਾਫ਼ ਕੀਤੀ ਹੈ ਉਹ ਬਾਦਲ ਸਾਹਿਬ ਨੇ ਕੀਤੀ ਹੈ, ਠੀਕ ਹੈ ਜੀ। ਜਿੰਨੇ ਨਾਲੇ ਪੱਕੇ ਕਰਾਏ ਆ ਪਾਣੀ ਵਾਸਤੇ ਉਹ ਬਾਦਲ ਸਾਹਿਬ ਨੇ, ਕੰਢੀ ਏਰੀਏ ਨੂੰ ਜਿੰਨੇ ਕਨੈਕਸ਼ਨ ਲੱਗੇ ਆ ਬਿਲ ਉਹ ਬਾਦਲ ਸਾਹਿਬ ਨੇ ਲਾਏ ਸੀਗੇ। ਬਾਕੀ ਜਿਹੜੀ ਲੁੱਟ ਲਟਾਈ ਤੋਂ ਆਪਾਂ ਨੂੰ ਪਟਵਾਰੀਆਂ ਕੋਲ ਜਾਣਾ ਪੈਂਦਾ ਸੀਗਾ, ਸੁਵਿਧਾ ਕੇਂਦਰ ਖੋਲ੍ਹੇ ਸੀਗੇ, ਉਹਨਾਂ ਦਾ ਹਰ ਇੱਕ ਬੰਦੇ ਨੂੰ ਫਾਇਦਾ ਸੀਗਾ ਵੀ ਜਾ ਕੇ ਆਪਣੀ 50 ਰੁਪਏ ਦੇ ਕੇ ਆਪਣੀ ਫਰਦ ਲੈ ਲੈਂਦਾ ਸੀਗਾ, ਪਟਵਾਰੀਆਂ ਕੋਲ ਧੱਕੇ ਨਹੀਂ ਖਾਣੇ ਪੈਂਦੇ ਸੀਗੇ, ਉਹ ਹੀ ਕਾਂਗਰਸ ਸਰਕਾਰ ਨੇ ਬੰਦ ਕਰਾਤੇ, ਠੀਕ ਹੈ ਜੀ। ਕਿਸੇ ਨੇ ਕੋਈ ਰਾਸ਼ਨ ਕਾਰਡ ਬਣਾਉਣਾ ਸੀਗਾ, ਕਿਸੇ ਨੇ ਆਪਣਾ ਕੋਈ ਪਹਿਚਾਣ ਪੱਤਰ ਬਣਾਉਣਾ ਸੀਗਾ, ਉਹ ਜਿਹੜਾ ਸੁਵਿਧਾ ਕੇਂਦਰ 'ਚ ਜਾ ਕੇ ਬੰਦਾ ਬਣਾ ਸਕਦਾ ਸੀਗਾ, ਅੱਜ ਉਹ ਬੰਦ ਪਏ ਨੇ। ਇਸ ਕਰਕੇ ਜਿੰਨੇ ਵੀ ਆਪਾਂ ਕਹਿ ਦਿੰਦੇ ਹਾਂ, ਛੋਟੀਆਂ ਛੋਟੀਆਂ ਗੱਲਾਂ ਕਰਦੇ ਹਾਂ, ਜਿੰਨੇ ਵੀ ਆਪਣਾ ਡਿਵੈਲਪਮੈਂਟ ਤੁਸੀਂ ਲਾ ਲਓ ਪੂਰੇ ਪੰਜਾਬ 'ਚ, ਜਿੰਨੇ ਵੀ ਧਾਰਮਿਕ ਸਥਾਨ ਬਣਾਏ ਆ, ਕਿੰਨਾ ਕਿੰਨਾ ਪੈਸਾ ਲਾਇਆ ਸਾਰਿਆਂ ਦਾ, ਹਰ ਇੱਕ, ਇਹ ਨਹੀਂ ਵੀ ਇਕੱਲੇ ਆਪਣਾ ਸਿੱਖਾਂ ਦਾ ਹੀ ਬਣਾਇਆ, ਠੀਕ ਹੈ ਜੀ। ਹਰ ਇੱਕ ਮਤਲਬ ਜਿਹੜੇ ਆਪਣਾ ਇੱਥੇ ਦੇ ਹਰ ਇੱਕ ਆਪਣਾ ਹਾਂ ਧਾਰਮਿਕ ਸਥਾਨ ਜਿੰਨੇ ਵੀ ਹੈ, ਮਤਲਬ ਹਰ ਇੱਕ ਕਾਸਟ ਦੇ ਜਿਹੜੇ ਉਹ ਬਣਾਏ ਨੇ। ਇਸ ਕਰਕੇ ਲੋਕ ਚਾਹੁੰਦੇ ਹੈ ਵੀ ਪਹਿਲਾਂ ਸਾਡੇ ਤੋਂ ਗਲਤੀ ਹੋ ਗਈ ਵੀ ਇਸ ਵਾਰੀ ਆਪਾਂ ਫਿਰ ਵੀ ਆਪਾਂ ਇਸ ਵਾਰੀ ਆਪਾਂ ਅਕਾਲੀ ਸਰਕਾਰ ਜ਼ਰੂਰ ਬਣਾਉਂ। ਪਰ ਪਹਿਲੀ ਵਾਰ ਜਿਹੜੀ ਆ ਉਹ BJP ਲੜ ਰਹੀ ਹੈ, 9 ਮਾਰਚ ਦਾ ਰਿਸ਼ਤਾ ਜਿਹੜਾ ਉਹ ਕਿਹਾ ਜਾਂਦਾ ਸੀ ਅਕਾਲੀ ਦਲ ਔਰ BJP ਦਾ,
ਹੁਣ ਨੌ ਪਾਸ ਦਾ ਰਿਸ਼ਤਾ ਜਿਹੜਾ ਅੱਡੋ ਅੱਡ ਹੋ ਗਿਆ ਅਤੇ ਆਮੋ ਸਾਹਮਣੇ ਹੁਣ ਲੜਦੇ ਹੋਏ ਨਜ਼ਰ ਆਉਣਗੇ, ਕਿੰਨੀ ਕੁ ਚੁਣੌਤੀ ਦੇਖਦੇ ਹੋ? ਚੁਣੌਤੀ ਵੀਰ ਜੀ, ਇਲੈਕਸ਼ਨ ਸਾਰੇ ਇੱਥੇ ਭਰਾ ਬਣ ਕੇ ਲੜਦੇ ਹਾਂ, ਕਿਸੇ ਦਾ ਕੋਈ ਫਰਕ ਨਹੀਂ ਹੈਗਾ, ਹਰ ਇੱਕ ਇਨਸਾਨ ਜਿੰਨੇ ਵੀ ਹੈਗੇ ਆ ਇੱਕ ਦੋ ਨੂੰ ਮਿਲਦੇ ਹਾਂ, ਪਰ ਜਿੰਨਾ ਕੁ ਆਪਾਂ ਸੋਚਦੇ ਹਾਂ ਬੀਜੇਪੀ ਵਾਲਿਆਂ ਦੀ ਜੇ ਥੋੜ੍ਹੀ ਕਮੀ ਲੱਗਦੀ ਅਕਾਲੀ ਸਰਕਾਰ ਨੂੰ, ਉਨੀ ਬਹੁਜਨ ਸਮਾਜ ਪਾਰਟੀ ਜਿਹੜੀ ਵੋਟ ਬਹੁਤ ਪੱਕੀ ਹੈ, ਅਸੀਂ ਦੇ ਬਚਪਨ ਤੋਂ ਦੇਖਦੇ ਆ ਰਹੇ ਹਾਂ। ਬਹੁਜਨ ਸਮਾਜ ਪਾਰਟੀ ਵਾਲੇ ਆਮ ਲੋਕ ਤਾਂ ਪੈਸੇ ਦਿੰਦੇ ਹੈ, ਬਹੁਜਨ ਸਮਾਜ ਪਾਰਟੀ ਵਾਲੇ ਜਿਹੜੇ ਲੋਕ ਜਿਹੜੇ ਵੋਟਰ ਹੈਗਾ ਉਹ 10-10 ਰੁਪਈਏ ਦਿੰਦਾ, ਮਤਲਬ ਉਹਨਾਂ ਦੀ ਇੰਨੀ ਪੱਕੀ ਵੋਟ ਹੈਗੀ ਹੈ, ਨਾ ਉਹ ਵਿਕਦੇ ਆ, ਨਾ ਦਾਰੂ ਦੇ ਵਿਕਦੇ ਆ, ਨਾ ਕਿਸੇ ਚੀਜ਼ ਦੇ ਵਿਕਦੇ ਆ। ਉਹਨਾਂ ਨੂੰ ਉਮੀਦ ਨਹੀਂ ਸੀ ਬਹੁਜਨ ਸਮਾਜ ਪਾਰਟੀ ਨੂੰ, ਅੱਜ ਕੱਲ੍ਹ ਜਿਹੜੇ ਆਪਣੇ ਸ਼ਡਿਊਲ ਕਾਸਟ ਭਰਾ ਨੇ ਕਿ 20 ਸਾਲ ਹੋ ਗਏ ਪਾਰਟੀ ਨੂੰ, 20 ਸਾਲ 'ਚ ਉਹਨਾਂ ਨੂੰ ਅੱਗੇ ਕੋਈ ਰਸਤਾ ਨਹੀਂ ਦਿਖ ਰਿਹਾ ਸੀਗਾ। ਹੁਣ ਉਹਨਾਂ ਨੂੰ ਪਤਾ ਹੈ ਵੀ ਸਾਡਾ ਜਿਹੜਾ ਡਿਪਟੀ ਮੁੱਖ ਮੰਤਰੀ ਹੈ ਜਿਹੜਾ ਸਾਡਾ ਬਣਨਾ ਹੈ, ਇਸ ਕਰਕੇ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਲੋਕ ਨੇ ਵੱਧ ਚੜ੍ਹ ਕੇ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਵੋਟਾਂ ਜਿਹੜੇ ਅਕਾਲੀ ਸਰਕਾਰ ਨੂੰ ਪਾਉਣ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਹੋਏਗਾ। ਠੀਕ ਹੈ, ਤਾਂ ਬੀਜੇਪੀ ਨਾਲ ਵੀ ਗੱਲ ਹੋਈ, ਅਕਾਲੀ ਦਲ ਨਾਲ ਵੀ ਗੱਲ ਹੋਈ, ਲਗਾਤਾਰ ਲੋਕਾਂ ਨਾਲ ਜਿਹੜੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਹਾਂ, ਅਤੇ ਲਾਸਟ 'ਚ ਇਹੀ ਪੁੱਛ ਲੈਂਦੇ ਹਾਂ ਕਿ ਕਿਹੜੀ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਵਿੱਚ ਬਣਨੀ ਚਾਹੀਦੀ, ਆਮ ਜਨਤਾ ਦੀ ਰਾਏ ਲੈਂਦੇ ਹਾਂ, ਕਿਹੜੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ ਹੈ? ਜੋ ਕੰਮ ਕਰੇ, ਵਿਕਾਸ ਕਰੇ, ਐਸੀ ਹੀ ਸਰਕਾਰ ਪਬਲਿਕ ਕੋ ਚਾਹੀਏ। ਤਾਂ ਹੋਰ ਗੱਲ ਕਰ ਲੈਂਦੇ ਹਾਂ, ਕਿਹੜੀ ਸਰਕਾਰ ਬਣਨੀ ਚਾਹੀਦੀ ਜੀ ਪੰਜਾਬ 'ਚ, ਕਿਉਂਕਿ ਲਗਾਤਾਰ ਆਪਣੇ ਆਪਣੇ ਮੁੱਦਿਆਂ ਨੂੰ ਲੈ ਕੇ ਹਰ ਇੱਕ ਸਰਕਾਰ ਕਰਦੀ ਹੋਈ ਨਜ਼ਰ ਆ, ਅਤੇ ਲਾਲਚ ਜਿਹੜੀ ਆ ਹਰ ਇੱਕ ਸਰਕਾਰ ਦਿੰਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਉਹ ਪੈਨਸ਼ਨ ਦੀ ਗੱਲ ਹੋਵੇ, ਚਾਹੇ ਉਹ ਬਾਹਰ ਦੇਣ ਦੇ ਬਾਹਰ ਜਾਣ ਲਈ ਕਰਜ਼ੇ ਦੀ ਗੱਲ ਹੋਵੇ, ਚਾਹੇ ਅਟਲ ਸਕੀਮ ਦੀ ਗੱਲ ਹੋਵੇ, ਚਾਹੇ ਹੋਰ ਜਿਹੜੇ ਸਥਾਨ ਨੇ ਉਹ ਬਣਾਉਣ ਦੀ ਗੱਲ ਹੋਵੇ, ਚਾਹੇ ਆਮ ਆਦਮੀ ਦੀ ਗੱਲ ਕਰ ਲਈਏ, ਉਹ ਸਕੂਲ ਬਣਾਉਣ ਦੀ ਗੱਲ ਕਰ ਰਹੀ ਹੈ, ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਕਰ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਕੀ ਸਰਕਾਰ ਬਣੇ, ਹਮਾਰੀ ਇਹ ਇੱਛਾ ਹੈ, ਕਿਉਂਕਿ ਇਸਕੇ ਲੀਡਰੋਂ ਨੇ ਹਮੇਸ਼ਾ ਲੋਕੋਂ ਕੀ ਭਲਾਈ ਕੇ ਲਈ ਕੰਮ ਕੀਆ। ਧੰਨਵਾਦ। ਯੂਥ ਨੂੰ ਪੁੱਛ ਲੈਂਦੇ ਹਾਂ, ਕਿਵੇਂ ਦੇਖਦੇ ਹੋ ਜੀ, ਕਿਵੇਂ ਦੇਖਦੇ ਹੋ, ਕੌਣ ਸੀ ਸਰਕਾਰ ਜਿਹੜੀ ਆ ਉਹ ਬਣਨੀ ਚਾਹੀਦੀ ਹੈ, ਕਿਉਂਕਿ ਲਗਾਤਾਰ ਤੁਸੀਂ ਵੀ ਯੂਥ 'ਚ ਹੋ ਅਤੇ ਤੁਹਾਨੂੰ ਵੀ ਜਿਹੜੀ ਆ ਉਹ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਤੁਹਾਨੂੰ ਵੀ ਨੌਕਰੀਆਂ ਚਾਹੀਦੀਆਂ ਨੇ, ਕਿਹੜੀ ਸਰਕਾਰ ਬਣਨੀ ਚਾਹੀਦੀ? ਜੀ ਬੀਜੇਪੀ ਬਣਨੀ ਚਾਹੀਦੀ। ਤਾਂ ਬੀਜੇਪੀ ਸਰਕਾਰ ਦੀ ਵੀ ਵੋਟਾਂ ਜਿਹੜੀਆਂ ਉਹ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ, ਬੀਜੇਪੀ ਵੀ ਕਿਤੇ ਨਾ ਕਿਤੇ ਬਣਦੀ ਨਜ਼ਰ ਆਊਗੀ। ਹੁਣ ਬੀਜੇਪੀ ਨਾਲ ਪੁੱਛ ਲੈਂਦੇ ਹਾਂ, ਤੁਹਾਡੀ ਵੀ ਇੱਕ ਵੋਟ ਜਿਹੜੀ ਆ ਉਹ ਜ਼ਰੂਰ ਉਹਦੇ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਵੇਂ ਦੇਖਦੇ ਇਸਨੂੰ? ਨਹੀਂ, ਇੱਕ ਵੋਟ ਨਹੀਂ ਹੈ ਇੱਥੇ, ਨਿਆ ਗਾਉਂ ਵਧੀਆ ਰਿਸਪੋਂਸ ਮਿਲੇਗਾ, ਜਿਹੜਾ ਸਾਡਾ ਗਠਬੰਧਨ ਦਾ ਕੈਂਡੀਡੇਟ ਹੈ ਉਹਨੂੰ ਅੱਜ ਚੁਣਾਵ ਚਿੰਨ੍ਹ ਵੀ ਕਮਲ ਦਾ ਫੁੱਲ ਮਿਲਣ ਜਾ ਰਿਹਾ। ਪਰ ਕਿਤੇ ਨਾ ਕਿਤੇ ਜਦੋਂ ਗਠਬੰਧਨ ਕਰਦੇ ਨੇ ਕੈਪਟਨ ਸਾਹਿਬ, ਤਾਂ ਹੁਣ ਉਹਨਾਂ ਦੇ ਨਾਲ ਜਿਹੜੇ ਬੰਦੇ ਸੀਗੇ ਉਹ ਵੀ ਛੱਡ ਕੇ ਭੱਜ ਗਏ ਨੇ, ਉਹ ਵੀ ਕਹਿੰਦੇ ਅਸੀਂ ਕਮਲ ਤੋਂ ਲੜਾਂਗੇ ਪਰ ਅਸੀਂ ਕੈਪਟਨ ਨਾਲ ਲੜਾਂਗੇ, ਹਾਲਾਂਕਿ ਬੰਦੇ ਕੈਪਟਨ ਦੇ ਨੇ। ਉਹ ਸ਼ਹਿਰੀ ਸੀਟਾਂ 'ਤੇ ਉਹਨਾਂ ਨੂੰ ਪਹਿਲਾਂ ਵੀ ਪਤਾ ਸੀਗਾ, ਕਿਉਂਕਿ ਜਦੋਂ ਸਾਡਾ ਗਠਬੰਧਨ ਅਕਾਲੀ ਦਲ ਨਾਲ ਰਿਹਾ ਹੈ, ਸਾਨੂੰ ਅਕਾਲੀ ਦਲ ਹਮੇਸ਼ਾ ਦਬਾਉਂਦਾ ਰਿਹਾ, ਅਤੇ ਹੁਣ ਜਿਹੜੀ ਸ਼ਹਿਰੀ ਸੀਟਾਂ ਹੈ ਉਹ ਅਕਾਲੀ ਦਲ ਤੋਂ ਬਾਅਦ ਹੁਣ ਬੀਜੇਪੀ ਨੂੰ ਮਿਲਣੀ ਹੈ। ਹੁਣ ਜਿਹੜਾ ਸਾਡਾ ਕਮਲਦੀਪ ਸੈਣੀ ਕੈਂਡੀਡੇਟ ਹੈ ਉਹਨੂੰ ਕਮਲ ਦਾ ਫੁੱਲ ਅੱਜ ਸ਼ਾਇਦ ਮਿਲ ਜਾਏਗਾ। ਤਾਂ ਬੀਜੇਪੀ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ 'ਤੇ ਕਿ ਸਾਨੂੰ ਜਿਹੜੀ ਉਹ ਦਬਾਉਂਦੀ ਹੋਈ ਨਜ਼ਰ ਆ ਰਹੀ ਹੈ। ਬਿਲਕੁਲ ਜੀ, ਬਿਲਕੁਲ ਨਹੀਂ ਦਬਾਉਂਦੇ ਨਜ਼ਰ ਆਏ ਵੀਰ ਜੀ। ਅੱਜ ਵੀ ਜਿੰਨੇ ਵੀ ਬੀਜੇਪੀ ਦੇ ਜਿਹੜੇ ਮੋਹਤਵਰ ਲੀਡਰ ਹੁੰਦੇ ਸੀਗੇ, ਜਦੋਂ ਤਾਂ ਇੱਥੇ MP ਦਾ ਇਲੈਕਸ਼ਨ ਹੁੰਦਾ ਸੀਗਾ ਉਦੋਂ ਤੋਂ ਸਭ ਤੋਂ ਮੂਹਰੇ ਹੋ ਕੇ ਲੜਦੇ ਸੀਗੇ, ਜਦੋਂ MLA ਦਾ ਇਲੈਕਸ਼ਨ ਹੁੰਦਾ ਸੀਗਾ ਤਾਂ ਉਦੋਂ ਵੋਟਾਂ ਦੂਸਰੀ ਪਾਰਟੀ ਨੂੰ ਭਗਤਾ ਦਿੰਦੇ ਸੀਗੇ, ਜਿਹੜੇ ਆਮ ਕੋਈ ਭਰਾ ਉਹ ਤਾਂ ਪਾ ਦਿੰਦੇ ਸੀਗੇ ਕੁਛ, ਠੀਕ ਹੈ ਜੀ। ਬਾਕੀ ਜਿਹੜੇ ਬੰਦੇ ਸੀਗੇ ਇੱਥੇ ਮੇਨ ਜਿਹੜੇ ਲੀਡਰ ਹੈ, ਜਿਹੜੇ ਪਹਿਲਾਂ ਲੀਡਰ ਸੀਗੇ ਇੱਥੇ, ਉਹ ਵੋਟਾਂ ਜਿਹੜੇ ਵੀ ਅੱਜ ਤੱਕ ਪਾਉਂਦੇ ਰਹੇ ਆ ਉਹ ਕਾਂਗਰਸ ਪਾਰਟੀ ਨੂੰ ਪਾਉਂਦੇ ਰਹੇ ਆ, ਕਾਂਗਰਸ ਪਾਰਟੀ ਤੋਂ ਉਹ ਕੰਮ ਕਰਾਉਂਦੇ ਰਹੇ ਆ। ਅੱਜ ਵੀ ਜੇ ਕੋਈ ਵੀ ਫੈਸਲਾ ਕਰਦੇ ਆ ਅੱਜ ਵੀ ਉਹ ਕਾਂਗਰਸ ਪਾਰਟੀ ਨਾਲ ਮਿਲ ਕੇ ਜੋ ਵੀ ਹੈ ਕਰਦੇ ਆ। ਕਿਵੇਂ ਦੇਖਦੇ ਤੁਹਾਡੇ ਇਲਜ਼ਾਮ ਲਗਾਤਾਰ? ਇਹ ਇਲਜ਼ਾਮ ਲਗਾ ਰਹੇ ਹੈ, ਇਹ ਸਾਬਤ ਕਰਦੇ ਨੇ ਰਣਜੀਤ ਗਿੱਲ ਜਿਹੜੇ ਕੈਂਡੀਡੇਟ ਨੇ 2017 'ਚ ਆਏ ਸੀਗੇ, ਮੈਂ ਉਹਨਾਂ ਦੀ ਸਭ ਤੋਂ ਵੱਧ ਦਿਲ ਤੋਂ ਮਦਦ ਕੀਤੀ ਸੀਗੀ, ਆਪਣੇ ਮੂੰਹ ਤੋਂ ਕਦੇ ਰਣਜੀਤ ਸਿੰਘ ਗਿੱਲ ਉਹਨਾਂ ਦੇ ਬੇਟੇ ਖੜੇ ਹੈ ਇਹ ਕਹਿ ਦੇਣ ਮੈਂ ਇਹਨਾਂ ਦੀ ਮਦਦ ਨਹੀਂ ਕੀਤੀ। ਇਹ ਬੋਲੋ, ਇਹਨਾਂ ਨੂੰ ਪੁੱਛੋ ਵੀ ਕਦੇ ਮੈਂ ਇਹਨਾਂ ਦੀ ਮਦਦ ਨਹੀਂ ਕੀਤੀ 2017 'ਚ, ਪੁੱਛੋ। ਪਰ ਤੁਸੀਂ ਤਾਂ ਬੀਜੇਪੀ 'ਚ ਹੋ ਤੁਸੀਂ? ਨਹੀਂ, ਮੈਂ 2017 ਦੀ ਗੱਲ ਕਰ ਰਿਹਾ ਜਦੋਂ ਮੈਂ ਇਹਨਾਂ ਦੀ ਮਦਦ ਕੀਤੀ ਹੈ। ਤੁਸੀਂ ਪਹਿਲਾਂ ਬੀਜੇਪੀ ਸੀਗੇ? ਮੈਂ ਪਹਿਲਾਂ ਹੀ ਬੀਜੇਪੀ 'ਚ ਸੀਗਾ, ਬੀਜੇਪੀ ਦਾ ਜਦੋਂ ਗਠਬੰਧਨ ਸੀਗਾ ਉਸ ਟਾਈਮ ਕੈਂਡੀਡੇਟ ਸਾਡੇ ਨਾਲ ਗਠਬੰਧਨ ਸੀਗਾ, ਮੈਂ ਮਦਦ ਕੀਤੀ ਨਹੀਂ। ਬੀਜੇਪੀ ਸਾਰੀ ਦਿਲ ਤੋਂ ਮਦਦ ਕਰਦੀ ਹੈ, ਇਹ ਅਕਾਲੀ ਦਲ ਕਹਿ ਜੀ ਹੈ। ਸਾਰੇ ਬੰਦਿਆਂ ਨੇ ਮਦਦ ਨਹੀਂ ਕਰਦੇ ਸੀਗੇ, ਠੀਕ ਹੈ, ਤੂੰ ਕੀਤੀ ਹੋਗੀ। ਜਿਹੜੇ ਹੋਰ ਲੀਡਰ ਹੈਗੇ ਆ, ਜਿਹੜੇ ਹੋਰ ਲੀਡਰ ਸੀ ਇੱਥੇ, ਉਹਨਾਂ ਨੇ ਕਦੇ ਨਹੀਂ ਕੀਤੀ ਵੀਰ ਜੀ।
देखो जी मैं बीजेपी का कहूंगा नहीं जी कि सारी बीजेपी ने साड़ी मदद की जे तुसी बब्बल जी का पिछो ये जरूर साढ़े नाल सीगे जी बट जे तुसी ओवरऑल देखो मैं ना बोलूंगा जी नहीं की गई कई बंदे विच नाल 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 होके भी साडे नाल नहीं आया इत्थे जिहड़े नूं टेंट समान पड़ाया जे बब्बल जी दी गल करो मैं जरूर कहूंगा सच्ची पक्की गल है जी इन्हां ने जरूर कीती जी साडे हांजी तां लगातार थानू होर भी असीं इलाके एदा घुमांदे रहांगे हल्के घुमांदे रहांगे तां देखदे रहांगे कि वोटिंग जिहड़ी आ ओह ते सर्वे लगातार जारी रहेगा तां देखणा ही होवेगा कि हुण पंजाब दीआं चोणां दे विच किहड़ा मल्ली मारदा है। चंडीगढ़ तो वीडियो जर्नलिस्ट मोहित के नाल संदीप सिंह इंडिया न्यूज़ पंजाब।